मोदी के धौन से गोडा रखो। मोदी किड्डी की चीज आ, मोदी तेरे ना इन्नी भैड़ी करांगे तू याद रखेगा। जड़े एनआरआई भरा मैनू नहीं लगता भी किसी ने बयान दिता होना। जैसे तुम्हारे पास जमीन है, तुमको पंजाब आने की जरूरत नहीं, जब सरकारी खरीद हो तो तुम्हारी जो है बदवान फेसबुक से जो रिलायंस पंप रोकण ना नहीं कुछ होंगे, जो टूल प्लाजे ना रोकण ना कुछ नहीं होंगे, जी आह मॉल रोकण ना कुछ नहीं होंगे। मेरी एक गल सुन लो, जड़ा अमीर बंदा वो डांग तो नहीं डरता होंगे, क्योंकि वो फोर्स होंगी, वो सरकार होंगी, वो सारा सिस्टम होंगे। जड़ा अमीर बंदा वो उदू चीक मारता जो उन्होंने 10 रुपये का भी घाटा पै जाए ना, फिर वो चीक मारता गा। हाँ जी दोस्तों, सारियों का पहला धन्यवाद करते हैं जोड़े सड़क पर आए, सरकार मजबूर करता सोचने लिए भी यार सानू जी अभी सरकारी चीज तोड़ी है भी ये बारे सानू दोबारे फैसला लेना चाहिए। ये सोटे एक की जित हो रही है, हजे यह काम है नहीं गा, छोटा नहीं है, नहीं पता 6 महीने लड़ाई चल जाए, पर क्या उन्होंने आप मजबूर करता। लाभी एक नवी उदाहरण सोनू दसद बिच लोग हजे भी जागृत नहीं हो, पता बच्चे ना करे आए कि सरकारी खरीद टुट जू, आए कि बड़े फार्म बन जाएंगे, हजे भी बिच घर पहला कहो पहला मैं कही जाना भी बहार आ गए सारे, नहीं हजे भी बैठे जिन्हें नहीं, उन्होंने ये वीडियो स्पैशल आ। बाकी होर भी गल्लां बातें करांगे। साढ़े ना इधर आलूआं का सीजन लाना है, जेडे मेरे नाल खड़े बिहार के मजदूर ये आलूआं का सीजन लाने करके इधर साडा एरिया आलू वध बीजदा, यह मतलब 7-8 महीने साल च इतनी रेंदे आ। बाकी यह हूँ दाना मंडी का सीजन लाने आए आ, इन्हों बिहार च मान लो सरकारी खरीद है नहीं गी, इन्हों आप गलबात करते हैं भी की सिस्टम आ। सरकारी खरीद नहीं होगी झोने कणक की, तो जोड़ा तुम्हारा जो झोना है कणक है वो कितने रेट तक है? प्राइवेट में जो खरीदते हैं जो जिम्मेदार हैं तो 1300-1400 का रेट पर खरीदते हैं। हाँ नहीं, जब तुम्हारा खरीदते हैं कणक और झोना खरीदते हैं वो ऐसे बोलते हैं हम तो 300 लेंगे 400 में, प्राइवेट की अपनी मर्जी होती है। हाँ, तुम्हारे पास कितनी जमीन है? हमारे पास 2 किलो है। 2 किलो है, जोड़े होर मजदूर है तुम्हारे वो मोटर पर दस रहे थे कि हमारे पास 5 किले आ, कोई जगह 5 किले आ, कोई जगह 7 किले आ। तुम इधर मजदूरी कर ही आने, उधर सरकारी खरीद नहीं, जो छोटा झोना घट नहीं दिया ता ही आने ना, इस करके आ रहे हैं ना पंजाब में। तो कभी ऐसे ही बोलते हैं इसमें रे है, इसमें स्प्रे है, हमने नहीं लेना, ऐसे ही बोल देते हैं प्राइवेट है। देख लो भीरो, देख लो भी आ जो मजदूर आए हुए बिहार चो, ये दसी आते भी साढ़े फुल रेट से नहीं खरीदते, इन्हों को 5 किले भी वाहना, किसी को 2 किले भी आ, यह 15-20 जने इतने मोटर से आए हुए हैं, दाना मंडी का सीजन लाने आए हुए आ। ये कहें भी असं ता ही इतने मजदूरी कर आए हाँ भी साडा जोड़ा सरकारी रेट से कणक के झोना चक्या नहीं आता, आपके हिसाब न प्राइवेट प्लेयर खरीदते कि 300 कि 500 बिच कई होंगे, आए कि मैं टुट गई सरकारी खरीद अं ता ही बेचेंगे जा करेंगे। पर मेरी एक गल सुन लो भाई, ये तोड़ती ये हूँ आप जोर न एक सड़क से आके ये बिल वापस करा, पर तोड़ चुके आज दिहाड़ी कर लिए मजबूर होर सूबे जाने मजबूर हो ना, वह कारण आ सरकारी खरीद। ये होर दस भी जो होर कल चावल ही होते हैं, तुम्हारे चावल भी होता है और कणक भी होता है। हाँ वो प्राइवेट ही है, सरकारी नहीं? सरकारी जब आते हैं प्राइवेट आदमी वो बोलते हैं ये तो काला दाना है, जैसे तुम्हारे पास जमीन है, तुमको पंजाब आने की जरूरत नहीं, जब सरकारी खरीद हो तो तुम्हारी जो है फिर तो जहाँ क्या करने आते हैं, फिर तो तुझे मौसम उधर से जमीन से पैसा आ जाए करता। ला देख लो भीरो, एड्डी वड्डी उदाहरण है, अज सानू क्लीयर प्रैक्टिकल सामने लिया, टीवी घर च बैठे आ देख लो दिहाड़ी करन तां आउंदे आ इधर।
ਇਹ ਨਹੀਂ ਇਹਨਾਂ ਨੂੰ ਲੋੜ ਨਹੀਂ ਦਾਣਾ ਮੰਡੀ 'ਚ ਆਉਣ ਦੀ ਜਾਂ ਹੋਰ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਜੇ ਆਪਣੇ ਆਪਾਂ ਤੋਂ ਇਹ ਬਿੱਲ ਵਾਪਸ ਨਾ ਕਰਾਏ ਗਏ ਨਾ ਆਪਾਂ ਨੂੰ ਵੀ ਬਿਹਾਰ ਜਾਂ ਦਿੱਲੀ ਕਲਕੱਤੇ ਬੰਬੇ ਕਿਤੇ ਨਾ ਕਿਤੇ ਆਪਾਂ ਨੂੰ ਦਿਹਾੜੀਆਂ ਕਰਨ ਜਾਣਾ ਪਊਗਾ ਰੋਟੀ ਦੇ ਕਾਰਨ ਕਿਉਂਕਿ ਆਪਾਂ ਨੂੰ ਅਵਾਨੀ ਉਡਾਣੀਆਂ ਨੇ ਤਾਂ ਇੱਥੇ ਆਪਾਂ ਨੂੰ ਗਰੰਟੀ ਆ ਵੀ ਆਪਾਂ ਨੂੰ ਉਹਨਾਂ ਨੇ ਨੌਕਰੀ ਦੇਣੀ ਨਹੀਂ ਉਹ ਤਾਂ ਸ਼ੁਰੂ 'ਚੋਂ ਪਤਾ ਕੀ ਹੋਊਗਾ ਜਦੋਂ ਸਰਕਾਰੀ ਖਰੀਦ ਟੁੱਟ ਗਈ ਆਪਣੀ ਫਸਲ ਲੈਣੋਂ ਹਟ ਗਏ ਪ੍ਰਾਈਵੇਟ ਪਲੇਅਰਾਂ ਨੇ ਆ ਕੇ ਕਹਿਤਾ ਪ੍ਰਾਈਵੇਟ ਵਪਾਰੀਆਂ ਨੇ ਵੀ ਇਹ ਧਰੇ ਆ ਜੀ ਇਹ ਤਾਂ ਸਪਰੇ ਆ ਇਸ ਤਾਂ ਲੈਂਦੇ ਨਹੀਂ ਜਦੋਂ ਉਹਨਾਂ ਨੇ ਇਹ ਗੱਲ ਕਹਿਤੀ ਆਪਾਂ ਭੁੱਖੇ ਮਰਨ ਲੱਗ ਜਾਂਗੇ ਜਦੋਂ ਆਪਣੀ ਫਸਲੀ ਨਾ ਵਿਕੀ ਆਪਾਂ ਫਿਰ ਇਹਨਾਂ ਨੂੰ 2-2 ਲੱਖ ਨੂੰ ਕਿੱਲਾ ਵੇਚ ਦੇਵਾਂਗੇ 10-10 ਹਜ਼ਾਰ ਕਿੱਲੇ ਦਾ ਫਾਰਮ ਬਣਾ ਲੈਣਗੇ ਵਿੱਚ ਹਜ਼ਾਰ ਇਹ ਗਾਂ ਰੱਖਣਗੇ ਦੁੱਧ ਵੀ 2 ਰੁਪਏ ਲੀਟਰ ਚੱਲੂ ਜਿਹੜੇ ਹੁਣ ਬੰਦੇ 2 ਡੰਗਰ ਪਾਲ ਕੇ ਆਪਦੀ ਘਰ ਦੀ ਜ਼ਿੰਮੇਵਾਰੀ ਚਲਾ ਲੈਂਦੇ 40 ਰੁਪਏ ਦੁੱਧ ਵੇਚੀਏ ਉਹ ਵੀ ਨਹੀਂ ਆਪਣਾ ਵਿਕਣਾ ਇਹ ਹਜ਼ਾਰ ਗਾਂ ਇੱਕ ਫਾਰਮ 'ਚ ਰੱਖਣਗੇ ਆਪਣੇ ਦੁੱਧ ਨੂੰ ਵੀ ਨਹੀਂ ਕਿਸੇ ਨੇ ਪੁੱਛਣਾ ਬਹੁਤ ਭੈੜੀ ਹੋਣ ਵਾਲੀ ਆ ਆਪਣੇ ਨਾਲ ਕਾਇਮ ਹੋ ਜਾ ਇਕੱਲੇ ਕਿਸਾਨਾਂ ਨਾਲ ਨਹੀਂ ਸਣੇ ਜਿਹੜੇ ਸ਼ਹਿਰੀ ਵੱਸਦੇ ਆ ਆੜ੍ਹਤੀ ਇੱਕ ਤੁਹਾਨੂੰ ਮੈਂ ਹੁਣ ਹੋਰ ਦੱਸਦਾ ਵੀ ਕਿਸਾਨਾਂ ਨਾਲ ਕਿਹੜੇ ਕਿਹੜੇ ਬੰਦੇ ਜੁੜੇ ਹੋਏ ਆ ਬਾਈ ਜਿਹੜੇ ਹਲ ਬਣਾਉਂਦੇ ਆ ਉਹ ਵੀ ਕਿਸਾਨਾਂ ਸਿਰ 'ਤੇ ਆ ਕਬਾਇਨਾ ਬਣਾਉਂਦੇ ਆ ਉਹ ਵੀ ਕਿਸਾਨਾਂ ਸਿਰ 'ਤੇ ਆ ਆਪਾਂ ਬਾਈ ਤੇਰਾ ਖਰੀਦ ਪੈਸੇ ਲੈਣਗੇ ਸੀ ਨਵਾਂ ਉੱਥੇ ਉਹ ਕੀ ਕਹਿ ਰਹੇ ਸੀ ਉਹ ਕਹਿੰਦੇ ਸਾਡਾ ਕਿਸਾਨਾਂ ਸਿਰ 'ਤੇ ਨਾ ਕੰਮ ਕਰ ਉਹ ਏਜੰਸੀ ਵੀ ਕਿਸਾਨਾਂ ਨਾਲ ਜੁੜੀ ਹੋਈ ਆ ਤੁਸੀਂ ਮੈਨੂੰ ਐਂ ਦੱਸਦੇ ਵੀਰੇ ਵੀ ਆਪਣੇ ਬਾਈ ਜਿਹੜਾ ਪੰਜਾਬ 'ਚ ਸਿਸਟਮ ਉਹ ਸਾਰਾ ਕਿਸਾਨਾਂ ਬਣਾ ਕੇ ਚੱਲ ਪਏਗਾ ਸਿਰ 'ਤੇ ਕੋਈ ਨਹੀਂ ਨਾ ਚੱਲ ਸਕਦਾ ਸਾਰਾ ਦੇਸ਼ ਹੀ ਬਸ ਕਿਸਾਨਾਂ ਦੇ ਚੱਲਦੀ ਕਿਸਾਨਾਂ ਚੱਲ ਪਿਆ ਦੁਕਾਨਾਂ ਵੀ ਜੇ ਆਪਣੇ ਕੋਲ ਪੈਸੇ ਹੋਣਗੇ ਫੇਰ ਹੀ ਆਪਾਂ ਮੰਨ ਲਓ ਵੀ ਕੂਲਰ ਲੈਣ ਜਾਵਾਂਗੇ ਫਰਿੱਜ ਲੈਣ ਜਾਵਾਂਗੇ ਹੁਣ ਵਿੱਚ ਆੜ੍ਹਤੀ ਆ ਜਿਹੜੇ ਆੜ੍ਹਤੀਆਂ ਨੂੰ ਵੀ ਘਰੋਂ ਨਿਕਲਣਾ ਚਾਹੀਦਾ ਆੜ੍ਹਤੀ ਵੀ ਪਛਤਾਉਣਗੇ ਤੁਹਾਡੇ ਨਾਲ ਸਾਡਾ ਰਿਸ਼ਤਾ ਸਮਝ ਲਓ ਫਿਰ ਟੁੱਟ ਹੀ ਜਾਣਾ ਇੱਥੇ ਪ੍ਰਾਈਵੇਟ ਚੱਕਿਆ ਕਰਨਗੇ ਅਤੇ ਹੁਣ ਸਾਨੂੰ ਵੀ ਬਹੁਤ ਔਖਾ ਹੋ ਜੂ ਹੁਣ ਰਾਤ ਨੂੰ ਬਾਈ ਕਈ ਵਾਰ ਬੈਂਕ ਰਾਤ ਨੂੰ ਥੋੜ੍ਹਾ ਬੈਂਕ ਖੁੱਲ੍ਹੀ ਆ ਆਪਣਾ ਵੀ ਮਰੀਜ਼ ਬਿਮਾਰ ਹੋ ਗਿਆ ਆਪਾਂ ਆੜ੍ਹਤੀ ਵੀ ਲੈ ਕੇ ਆਉਣੇ ਪੈਸੇ ਸਾਰਾ ਸਿਸਟਮ ਇਹਦੇ ਤੇ ਖੜਾ ਗਾ ਬਾਕੀ ਜਿਹੜੇ ਪ੍ਰਚੂਨ ਦੀਆਂ ਦੁਕਾਨਾਂ ਪਾਈ ਬੈਠੇ ਚਾਹਗੜ ਹੋਰ ਸਿਸਟਮ ਵੱਡੀਆਂ ਦੁਕਾਨਾਂ ਆਈਆਂ ਥੋਕ ਦੀਆਂ ਉਹਨਾਂ ਨੂੰ ਵੀ ਔਖਾ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਜਿਹੜੇ ਕੱਲ੍ਹ ਉਹ ਬਠਿੰਡੇ ਮਾਲ ਘੇਰਿਆ ਗਿਆ ਸੀ ਉੱਥੇ ਕੱਲ੍ਹ ਵੀ ਧਰਨੇ ਤੇ ਸੀ ਅੱਜ ਵੀ ਜਾਂਦੇ ਹਾਂ ਉਹ ਮਾਲ ਜਿਹੜਾ ਘੇਰਿਆ ਹੋਇਆ ਉੱਥੇ ਨਾ ਜਿਹੜੇ ਛੋਟੇ ਦੁਕਾਨਾਂ ਵਾਲੇ ਉਹ ਮਾਲ ਦੇ ਮੂਹਰੇ ਆਪ ਆ ਕੇ ਬਹਿ ਕੇ ਕਹਿੰਦੇ ਅਸੀਂ ਵੀ ਇਹਨੂੰ ਰੋਕਣ ਨੂੰ ਤਿਆਰ ਹਾਂ ਕਹਿੰਦੇ ਸਾਡੇ ਤਾਂ ਟਾਂ ਪੈਂਦਾ ਦੁਕਾਨਾਂ 'ਚ ਸਾਰਾ ਮੁੜ ਕੇ ਜਾਂਦਾ ਰਹਿਣ ਦੇ ਵਗ ਜਾਂਦਾ ਗਾ ਜਾ ਕੇ ਸਮਾਨ ਤਾਂ 500 ਦਾ ਲੈਣਾ ਹੁੰਦਾ ਗਾ ਅਤੇ ਨਾਲ ਘਰ ਵਾਲਾ ਹੁੰਦਾ ਘਰ ਵਾਲੀ ਹੁੰਦੀ ਆ ਉਹ ਨਾਲ ਜਵਾਕ ਹੁੰਦੇ ਉਹ ਕਹਿੰਦੇ ਆਹ ਵੀ ਚੀਜ਼ ਲੈ ਲਾ ਆਹ ਵੀ ਚੀਜ਼ ਲੈ ਲਾ 500 ਤੋਂ ਵੱਧਦਾ ਕੰਮ ਵੱਡੇ ਮੌਲਾਂ 'ਚ 10-10 ਹਜ਼ਾਰ ਦਾ ਸਮਾਨ ਲੈਣਾ ਪੈਂਦਾ ਸਾਰਾ ਸਿਸਟਮ ਭਰਾਵੋ ਕਿਸਾਨੀ 'ਤੇ ਖੜਾ ਨਾਲ ਹੋ ਜਾਓ ਇਕੱਠੇ ਹੋ ਜਾਓ ਕਬੱਡੀ ਵਾਲਿਆਂ ਨੂੰ ਟਰੈਕਟਰ ਕਾਰਾਂ ਜੀਪਾਂ ਜੇ ਟੂਰਨਾਮੈਂਟ ਕਰਾਉਂਦੀਆਂ ਕਮੇਟੀਆਂ ਉਹ ਕਿਉਂ ਦਿੰਦੀਆਂ ਜੇ ਕਿਸਾਨਾਂ ਕੋਲੇ ਪੈਸਾ ਆਉਂਦਾ ਗਾ ਵੱਧ ਝੋਨਾ ਹੁੰਦਾ ਫੇਰ ਹੀ ਠੰਡ 'ਚ ਟੂਰਨਾਮੈਂਟ ਕਰਾਉਂਦੇ ਆ ਫੇਰ ਹੀ ਗਾਇਕਾਂ ਦੇ ਖਾੜੇ ਲੱਗਦੇ ਫੇਰ ਹੀ ਲੋਹੜੀਆਂ ਦੀਵਾਲੀਆਂ ਮਨਾਈ ਜਾਂਦੀਆਂ ਜੇ ਦੀਵਾਲੀ ਵੇਲੇ ਪਟਾਕਿਆਂ ਦਾ ਰੇਟ ਵੱਧ ਚੱਕਣਾ ਗਾ ਜਾਂ ਮਠਿਆਈ ਦਾ ਵੱਧ ਰੇਟ ਚੱਕਣਾ ਉਹ ਵੀ ਲਾਲੇ ਜਾਂ ਬਾਣੀਆਂ ਆੜ੍ਹਤੀ ਐਂ ਦੇਖਦੇ ਆ ਵੀ ਐਤਕੀ ਇਹਨਾਂ ਕੋਲੇ ਵੱਧ ਝੋਨਾ ਹੋਇਆ ਐਤਕੀ ਆਪਾਂ ਇਹਨਾਂ ਨੂੰ ਮਠਿਆਈ ਵੀ ਮਹਿੰਗੀ ਵੇਚੋ ਪਟਾਕੇ ਵੀ ਮਹਿੰਗੇ ਵੇਚੋ ਆਪਾਂ ਮਹਿੰਗੇ ਲੈ ਵੀ ਆਉਂਦੇ ਹਾਂ ਉਹਨਾਂ ਦਾ ਕੰਮ ਵੀ ਸਾਡੇ ਸਿਰ 'ਤੇ ਚੱਲਦਾ ਸਾਰਾ ਕੰਮ ਕਿਸਾਨੀ 'ਤੇ ਖੜਿਆ ਬਾਹਰ ਨਿਕਲਿਓ ਸਣੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਸਣੇ ਇਹ ਬੁੜੀਆਂ ਕੁੜੀਆਂ ਸਾਰਿਆਂ ਦੀ ਕੰਮ ਆ ਇਹ ਇਕੱਲੀ ਐਂ ਨਹੀਂ ਅੱਧੀ ਆਬਾਦੀ ਬੁੜੀਆਂ ਕੁੜੀਆਂ ਦੀ ਵੀ ਹੈਗੀ ਆ ਪੰਜਾਬ 'ਚ ਉਹ ਵੀ ਬਾਹਰ ਨਿਕਲੋ ਸਾਰੇ ਰਾਹਾਂ 'ਤੇ ਆ ਜਾਓ ਬਾਜਾਂਗੇ ਨਹੀਂ ਬਹੁਤ ਭੈੜੀ ਹੋਣੀ ਆ ਆਹ ਮਜ਼ਦੂਰਾਂ ਤੋਂ ਤੁਹਾਨੂੰ ਮੈਂ ਪਹਿਲਾਂ ਹੀ ਬੁਲਾਤਾ ਸੀ ਹੁਣ ਵੀ ਇਹਨਾਂ ਤੋਂ ਬੁਲਾ ਦਿੰਦਾ ਵੀ ਜੇ ਤੁਹਾਡੇ ਸਰਕਾਰੀ ਕੀ ਨਹੀਂ ਤਾਂ ਹੀ ਆ ਰਹੇ ਨਾ ਜਾਂ ਤੇ ਨਹੀਂ ਤਾਂ ਆਪਣੇ ਕਰਤਾ ਮੌਜ ਕਰੇ ਹਾਂ ਆਹ ਦੇਖ ਲਓ ਮੇਰੇ ਨਾਲ ਜਿਹੜੇ ਇਹ ਬਿਹਾਰੀ ਖੜੇ ਆ ਮਜ਼ਦੂਰ ਇਹ ਦਾਣਾ ਮੰਡੀ 'ਚ ਕੰਮ ਕਰਨ ਆਏ ਆ ਸਾਡੇ ਪਿੰਡ ਮੋਟਰ 'ਤੇ ਰਹਿੰਦੇ ਆ ਇਹ ਕਹਿੰਦੇ ਸਾਨੂੰ ਆਉਣ ਦੀ ਲੋੜ ਨਹੀਂ ਸਾਡੇ ਪੂਰੀ ਵਧੀਆ ਜ਼ਮੀਨ ਆ ਇਹਨਾਂ ਕੋਲੇ ਚੱਲ ਜੇ ਤੁਹਾਨੂੰ ਐਂ ਲੱਗਦਾ ਵੀ ਇਹਨਾਂ ਕੋਲੇ ਜ਼ਮੀਨ ਘੱਟ ਆ ਚੱਲ ਕਿਸੇ ਕੋਲੇ 2 ਕਿੱਲੇ ਹੋਊ 5-5 ਕਿੱਲੇ ਵਾਲੇ ਵੀ ਆਉਂਦੇ ਨਾ ਇੱਥੇ 7-7 ਕਿੱਲੇ ਵਾਲੇ ਵੀ ਆਉਂਦੇ ਆ ਇਹ ਐਂ ਨਹੀਂ ਹੈਗਾ ਵੀ ਇਹਦੇ ਕੋਲ 2 ਕਿੱਲਿਆਂ ਦੂਜੇ ਕੋਲ ਨਹੀਂ ਹੈਗਾ ਕਿਉਂਕਿ ਸਾਰੇ ਕਿੰਨੀ ਤਕੜੇ ਅਮੀਰ ਹੁੰਦੇ ਆ ਇਹ ਕਹਿੰਦੇ 10-10 ਕਿੱਲੇ ਵਾਲੇ ਵੀ ਇੱਥੇ ਸਾਡੇ ਨਾਲ ਆਉਂਦੇ ਆ ਦਿਹਾੜੀ ਕਰਨ ਉਹਦਾ ਮੇਨ ਕਾਰਨ ਹੈਗਾ ਸਰਕਾਰੀ ਖਰੀਦ ਸਾਰੇ ਮਜ਼ਦੂਰਾਂ ਦਾ ਯਾਰ ਸਭ ਦਾ ਸਿਸਟਮ ਦਾ ਬੁਰਾ ਹਾਲ ਹੋ ਜੂਗਾ ਇੱਕ ਤੁਹਾਨੂੰ ਮੈਂ ਹੋਰ ਵੱਡੀ ਗੱਲ ਦੱਸਦਾ ਜਦੋਂ ਆਪਾਂ ਹੁਣ ਪੰਜਾਬ 'ਚ ਬੈਠੇ ਹਾਂ ਜ਼ਮੀਨਾਂ ਕਾਰਨ ਜੇ ਆਪਣੇ ਕੋਲ ਜ਼ਮੀਨਾਂ ਨਾ ਰਹੀਆਂ ਆਪਾਂ ਇੱਥੋਂ ਤੁਰ ਜਾਣਾ ਗਾ ਆਪਾਂ ਆਪਦੀ ਜੌਬ ਦੀ ਭਾਲ 'ਚ ਰੋਟੀ ਖਾਣ ਦੇ ਮਾਰਿਆਂ ਨੇ ਤੁਰ ਜਾਣਾ ਗਾ ਆਪਣੀ ਪੰਜਾਬੀ ਮਾਂ ਬੋਲੀ ਵਿਰਸਾ ਜਿਹੜੀਆਂ ਕੋਈ ਤੀਆਂ ਲੱਗਦੀਆਂ ਸੀ ਤਿਉਹਾਰ ਮਨਾਉਂਦੇ ਸੀ ਕੋਈ ਗੁਲਗੁਲੇ ਪਕਾਉਂਦੇ ਸੀ ਖੀਰ ਪੂੜੇ ਸਾਉਣ ਦਾ ਮਹੀਨਾ ਆਪਣਾ ਕਿੰਨਾ ਵਿਰਸਾ ਚੰਗਾ ਸੀ ਮੇਲੇ ਹੁੰਦੇ ਸੀ ਉਹ ਸਾਰਾ ਸਿਸਟਮ ਹੀ ਖਤਮ ਹੋ ਜਾਣਾ ਇੱਥੋਂ ਆਪਾਂ ਤੁਰ ਜਾਣਾ ਗਾ ਇੱਥੇ ਆਪਾਂ ਤੋਂ ਰਿਆਖਾ ਨਹੀਂ ਜਾਣਾ ਆਪਾਂ ਗੱਡੀਆਂ ਵਾਲੇ ਹੋ ਜਾਵਾਂਗੇ ਆਪਣੇ ਨਾਲ ਬਹੁਤ ਪੈੜੀ ਹੋਊ ਜਿਹੜੇ ਕੈਨੇਡਾ ਅਮਰੀਕਾ ਵਾ ਕੇ ਉਹਨਾਂ ਤੋਂ ਵੀ ਪੁੱਛ ਲਓ ਉੱਥੇ ਜਾ ਕੇ ਵੀ ਉਹਨਾਂ ਦਾ ਵਿਰਸਾ ਖਤਮ ਹੋ ਜਾਂਦਾ ਜਾ ਕੇ ਤੀਜੀ ਪੀੜ੍ਹੀ ਗੋਰਿਆਂ 'ਚ ਰਲ ਜਾਂਦੀ ਆ ਇਸ ਲਈ ਬਾਈ ਕਾਇਮ ਹੋ ਜਾਓ ਇਹ ਆਰ ਪਾਰ ਦੀ ਲੜਾਈ ਆਪਾਂ ਨੂੰ ਲੜਨਾ ਪਊਗਾ ਮਰਨ ਮਾਰਨ 'ਤੇ ਉਤਰਨਾ ਪਊਗਾ ਨਹੀਂ ਖਤਮ ਹੋ ਜਾਵਾਂਗੇ
भाई बने सारा कला कला बंदा सड़कां ते आ जाओ जे बचना गा कले किसान दा काम नहीं है सारा दा काम आ बाकी भरावो आह गुरु रंधावा जां होर सिंगर जिहड़े बंबे बैठे आ पंजाब दे सोनू सूद वर्गे होर एक्सट्रा जिहड़े मर्जी बंबे बैठे आ ये भी साडे हक च बोलो नहीं सुर सोडे भी नहीं किसे ने कराउणे बाकी भरावो जिन्नियां पार्टियां ड्रामेबाजी बहुत कर ली छड़ दिओ तुसीं भी नहीं साडे ते लैक्चर दे सकना ठीक है तुसीं अवानी अडानियां नाल सारे पार्टी हिस्से पा लोगे पर पिंड ही उदू उजड़ के पिंडां दे फ्लैट बन के इत्थों दी तुर के किते लैक्चर देणगे किते एमएलए बणोगे सोनू भी एक दिन अवानी अडानियां ने खा जाना जिवें वड्डी मस्सी सोडियां नूं खा जांदी है ना सोठो लीडरां तों वी अमीर आ जदों उहनां दा बिजनेस वध गया पंजाब च सोनू भी खा जाना लीडर भी नाल खड़ जाओ पार्टियां भी नाल खड़ जाओ ये आपां बिल वापस कराउणा पार्टी आपां लड़ाई लड़नी आ भरावो डरो ना आपां सारे खड़ो एका करो वध तों वध यार 20 सालां नूं मर जांगे अज मर जाओ इदू ਇੱਦੂ ਤਾਂ ਮਰੀ ਚੰਗੇ ਨਾ ਅੱਜ ਮਰ ਜਾਓ ਇੱਦੂ 20 ਸਾਲਾਂ ਨੂੰ ਮਰ ਜਾਓਗੇ ਫੇਰ ਕਿੰਨਾ ਕੁਛ ਦੇਖ ਲਓਗੇ ਇੱਥੇ ਇੱਦੂ ਬਾਅਦ ਨਰਕ ਦੀ ਜ਼ਿੰਦਗੀ ਜਿਉਣੀ ਪੂ ਕਾਇਮ ਹੋ ਜਾਓ ਇੱਦੂ ਬਾਅਦ ਇਹਨਾਂ ਦਾ ਹੋਰ ਹਮਲਾ ਐਸਵਾਈਐਲ ਨਹਿਰ ਲੈ ਕੇ ਜਾਣਗੇ ਬੋਲੀ ਖਤਮ ਕਰਨਗੇ ਹੋਰ 15-16 ਇਹ ਕਾਲੇ ਕਾਨੂੰਨ ਆਪਣੇ ਤੇ ਇਹ ਲਿਆ ਰਿਹਾ ਕਾਇਮ ਹੋ ਜਾਓ ਡਟ ਕੇ ਲੜੋ ਲੜਾਈ ਪੂਰਾ ਦੁਨੀਆਂ ਦੇ ਧਰਨੇ ਤੇ ਜਾਓ ਹੁਣ ਅਸੀਂ ਜਥੇਬੰਦੀਆਂ ਦੇ ਝੰਡੇ ਹੇਠ ਉੱਤੇ ਮੀਟਿੰਗ ਕੀਤੀ ਸੀ ਉਹਨਾਂ ਹੇਠ ਲੜ ਰਹੇ ਹਾਂ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵਿੱਚ ਨਾ ਇਹ ਬਦਵਾਨ ਆ ਫੇਸਬੁੱਕ ਦੇ ਜੇ ਰਿਲਾਇੰਸ ਪੰਪ ਰੋਕਣ ਨਾਲ ਤਾਂ ਨਹੀਂ ਕੁਛ ਹੁੰਦਾ ਜੇ ਟੂਲ ਪਲਾਜ਼ੇ ਨਾਲ ਰੋਕਣ ਨਾਲ ਕੁਛ ਨਹੀਂ ਹੁੰਦਾ ਜੀ ਆਹ ਮੌਲ ਰੋਕਣ ਨਾਲ ਕੁਛ ਨਹੀਂ ਹੁੰਦਾ ਮੇਰੀ ਇੱਕ ਗੱਲ ਸੁਣ ਲਓ ਜਿਹੜਾ ਅਮੀਰ ਬੰਦਾ ਉਹ ਡਾਂਗ ਤੋਂ ਨਹੀਂ ਡਰਦਾ ਹੁੰਦਾ ਕਿਉਂਕਿ ਉਹਦੇ ਕੋਲ ਫੋਰਸ ਹੁੰਦੀ ਆ ਉਹਦੇ ਕੋਲ ਸਰਕਾਰ ਹੁੰਦੀ ਆ ਉਹਦੇ ਕੋਲ ਸਾਰਾ ਸਿਸਟਮ ਹੁੰਦਾ ਜਿਹੜਾ ਅਮੀਰ ਬੰਦਾ ਉਹ ਉਦੋਂ ਚੀਕ ਮਾਰਦਾ ਜਦੋਂ ਉਹਨੂੰ 10 ਰੁਪਈਆਂ ਦਾ ਵੀ ਘਾਟਾ ਪੈ ਜਾਏ ਨਾ ਫਿਰ ਉਹ ਚੀਕ ਮਾਰਦਾ ਗਾ ਉਹਨਾਂ ਨੂੰ ਅੱਜ 1 ਕਰੋੜ ਰੁਪਈਆਂ ਦਾ ਘਾਟਾ ਪੰਜਾਬ 'ਚੋਂ ਪੈਣ ਲੱਗ ਗਿਆ ਉਹ ਚੀਕਾਂ ਮਾਰਦੇ ਫਿਰਦੇ ਆ ਤਾਂ ਹੀ ਉਹਨਾਂ ਦਾ ਹਰਦੀਪ ਆਇਆ ਇੱਥੇ ਭਾਜਪਾ ਵਾਲਾ ਦੂਜਾ ਹੰਸਰਾਜ ਹੰਸਾ ਆਇਆਗਾ ਮੁੜ ਕੇ ਮੋਦੀ ਦੇ ਵੀ ਬਿਆਨ ਆਈ ਜਾਂਦੇ ਵੀ ਅਸੀਂ ਜਥੇਬੰਦੀਆਂ ਨਾਲ ਗੱਲ ਕਰਨ ਨੂੰ ਤਿਆਰ ਹਾਂ ਦਬਾਅ ਪੈ ਗਿਆ ਅਵਾਨੀ ਵੀ ਕਹਿੰਦਾ ਹੋਊ ਯਾਰ ਛੱਡੋ ਪਰੇ ਯਾਰ ਅਸੀਂ ਨਹੀਂ ਪੰਜਾਬ ਜਾਂਦੇ ਉਹ ਤਾਂ ਬੰਦੀ ਯਾਰ ਬੜੇ ਲੜਾਕੇ ਆ ਵੀ ਉਹ ਤਾਂ ਯਾਰ ਸਾਡਾ ਬਿਜ਼ਨਸ ਚੱਲ ਨਹੀਂ ਦਿੰਦੇ ਤੁਹਾਨੂੰ ਮੈਂ ਇੱਕ ਵੱਡੀ ਉਦਾਹਰਨ ਦੱਸਦਾ ਧੌਲੇ ਫੈਕਟਰੀ ਆ ਸਾਡੇ ਨੇੜੇ ਉਹਨੇ ਨਾ ਭਾਈ ਵਾਹਨ ਅਕਵਾਇਰ ਕਰ ਲਿਆ 300-400 ਕਿੱਲਾ ਨਾਲ ਪਹਿਲਾਂ ਵੀ ਉੱਥੇ ਚੱਲਦੀ ਸੀ ਫੈਕਟਰੀ ਉਹਨੇ ਘੱਟ ਰੇਟ 'ਚ ਉੱਥੇ ਅਕਵਾਇਰ ਧੱਕੇ ਨਹੀਂ ਕਰ ਲਿਆ ਫੋਰਸ ਲਾ ਕੇ ਸਰਕਾਰ ਨੂੰ ਲੈ ਕੇ ਜਦੋਂ ਉੱਥੇ ਜੁਨੀਆਂ ਨਾਲ ਅੜ ਗਈਆਂ ਨਾਲੇ ਤਾਂ ਉਹਨੇ ਰੁਪਈਏ ਵੱਧ ਤੇ ਕਿਸਾਨਾਂ ਨੂੰ ਨਾਲੇ ਜ਼ਮੀਨ ਛੱਡਣੀ ਪਈ ਠੀਕ ਆ ਨਾਲੇ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸ ਦਾਂਗਾ ਉਹਨੇ ਹੁਣ ਇੱਥੇ ਫੈਕਟਰੀ ਲਾਉਣੀ ਸੀ ਖੰਡ ਮਿਲ ਹੁਣ ਇੱਥੇ ਲਾਈ ਨਹੀਂ ਜਾ ਕੇ ਪਤਾ ਕਿੱਥੇ ਲਾਈ ਆ ਮੱਧ ਪ੍ਰਦੇਸ਼ ਲਾਈ ਆ ਕਿਉਂਕਿ ਬਿਜ਼ਨਸਮੈਨ ਉੱਥੇ ਖੜਦੇ ਨਹੀਂ ਜਿੱਥੇ ਲੜਾਈ ਵਾਲਾ ਕੰਮ ਆ ਕਿਉਂਕਿ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਯਾਰ ਅਸਲ ਜਿਹੜਾ ਵੱਧ ਆ ਉਹ ਲੜਾਈ ਅਸਲ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਯਾਰ ਜਿਹੜਾ ਮਤਲਬ ਡਾਊਨ ਆ ਉਹ ਕਰਦਾ ਹੁੰਦਾ ਜਿਹੜੇ ਬਿਜ਼ਨਸ ਅਮੀਰ ਬੰਦੇ ਆ ਉਹ ਲੜਾਈ ਕਰਕੇ ਰਾਜੀ ਨਹੀਂ ਉਹ ਮੋਦੀ ਨੂੰ ਸਿੱਧੇ ਕਹਿ ਦੇਣਗੇ ਵੀ ਪੰਜਾਬ ਦਾ ਕਲੇਸ਼ੀ ਆ ਯਾਰ ਉਹ ਨਹੀਂ ਸਾਨੂੰ ਬਣਨ ਦਿੰਦਾ ਉਹ ਸਾਡਾ ਕੁਛ ਨਹੀਂ ਚੱਲਣ ਦਿੰਦਾ ਨਾ ਸਾਨੂੰ ਝੋਨਾ ਕਣਕ ਲੈਣ ਦੇਣ ਲੋਕ ਉੱਥੇ ਨਾ ਸਾਡੇ ਗੋਦਾਮ ਚੱਲਣ ਦੇਣ ਨਾ ਸਟੋਰ ਅਸੀਂ ਨਹੀਂ ਪੰਜਾਬ ਪੰਜੂਬ 'ਚ ਜਾਂਦੇ ਉਹਨਾਂ ਨੇ ਇਹ ਗੱਲ ਠੋਕ ਕੇ ਕਹਿ ਦੇਣੀ ਆ ਮੇਰੇ ਵੀਰੋ ਕਾਇਮ ਹੋ ਜਾ ਇਕੱਠੇ ਹੋ ਜਾ ਏਕਾ ਰੱਖੋ ਨਹੀਂ ਮਾਰੇ ਜਾਵਾਂਗੇ ਤੁਹਾਨੂੰ ਮੈਂ ਹੁਣ ਵੱਡੀ ਉਦਾਹਰਨ ਆ ਬਿਹਾਰੀ ਮੇਰੇ ਨਾਲ ਮਜ਼ਦੂਰ ਖੜੇ ਆ ਇਹਨਾਂ ਤੋਂ ਵੀ ਬਲਾ ਤਾਂ ਵੀ ਇਹਨਾਂ ਦੇ ਸਰਕਾਰੀ ਖਰੀਦਣੀ ਆ ਤਾਂ ਦਿਹਾੜੀ ਕਰਨ ਆਉਂਦੇ ਆ ਜੇ ਹੁਣ ਵੀ ਨਹੀਂ ਘਰਾਂ 'ਚੋਂ ਨਿਕਲਦੇ ਫਿਰ ਤਾਂ ਰੱਬ ਰਾਖਾ ਗਾ ਇਹਦੇ ਬਾਅਦ ਖਤਮ ਆ ਆਖਰੀ ਸਟੇਜ 'ਤੇ ਆ ਪੰਜਾਬ ਆਖਰੀ 'ਤੇ ਹੁਣ ਮੈਂ ਇੱਕ NRI ਨੂੰ ਸੱਚ ਰਹਿ ਗਈ ਗੱਲ ਕੋਈ ਨਹੀਂ ਬੋਲਦਾ ਮੈਂ ਬੋਲਦਾ ਜਿਹੜੇ NRI ਭਰਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਬਿਆਨ ਦਿੱਤਾ ਹੋਣਾ NRI ਭਰਾਵੋ ਤੁਸੀਂ ਰੋਜ਼ ਕਹਿੰਦੇ ਸਾਨੂੰ ਦੁੱਖ ਆ ਜੀ ਪੰਜਾਬ ਦਾ ਸਾਨੂੰ ਦਰਦ ਆ ਤੁਸੀਂ ਫੇਰ ਆ ਸਕਦੇ ਹੋ ਪੰਜਾਬ 'ਚ ਜੇ ਤੁਹਾਡੀਆਂ ਜ਼ਮੀਨਾਂ ਰਹਿਣਗੀਆਂ ਤੁਹਾਡਾ ਕਲਚਰ ਰਹੂਗਾ ਤੁਹਾਡੀਆਂ ਵੀ ਜ਼ਮੀਨਾਂ ਵਿੱਚੀ ਜਾਣਗੀਆਂ ਤੁਸੀਂ ਵੀ ਭਰਾਵੋ ਰੌਲਾ ਪਾਓ ਟਰੰਪ ਨੂੰ ਘੇਰੋ ਉਹਦੇ ਘਰੇ ਜਾਓ ਵੀ ਭਾਈ ਸਾਡੇ ਨਾਲ ਮੋਦੀ ਐਂ ਧੱਕਾ ਕਰ ਰਿਹਾ ਕੈਨੇਡਾ ਵਾਲੇ ਟਰੂਡੋ ਕੋਲ ਜਾਓ ਉਹ ਤੁਸੀਂ ਆਪਦਾ ਨਾ ਪੂਰਾ ਯੂਨੀਅਨ ਬਣਾ ਕੇ ਏਕਾ ਰੱਖੋ ਨਹੀਂ ਮਾਰੇ ਜਾਵਾਂਗੇ ਤੁਸੀਂ ਵੱਧ ਤੋਂ ਵੱਧ ਉੱਥੇ ਮੰਤਰੀਆਂ ਕੋਲੇ ਗੱਲ ਉਠਾਓ ਮੋਦੀ ਦਾ ਦਬਾਅ ਪਾਓ ਵੀ ਸਾਡੀਆਂ ਵੀ ਜ਼ਮੀਨਾਂ ਜਾ ਰਹੀਆਂ ਸਾਡਾ ਵੀ ਕਲਚਰ ਹੁਣ ਤੁਸੀਂ ਕਹਿ ਦਿੰਦੇ ਆ ਨਾ ਵੀ ਜਵਾਕ ਨੂੰ ਪੰਜਾਬ ਦਿਖਾ ਲਈਏ ਨਾਲ ਜ਼ਮੀਨਾਂ ਦਿਖਾ ਲਵਾਂਗੇ ਨਾਲੇ ਅਸੀਂ ਆਪਦਾ ਸੱਭਿਆਚਾਰ ਵਿਰਸਾ ਦਿਖਾ ਲਵਾਂਗੇ ਤੁਸੀਂ ਕਿੱਥੋਂ ਦਿਖਾਉਣ ਆਓਗੇ ਜਦੋਂ ਜ਼ਮੀਨਾਂ ਨਾ ਸਾਡੀਆਂ ਜ਼ਮੀਨਾਂ ਜਦੋਂ ਸਾਰਿਆਂ ਦੀਆਂ ਇਕੱਠੀਆਂ ਜਾਣਗੀਆਂ ਤੁਹਾਡਾ ਕਿਸੇ ਨੇ ਟੇਕ ਕੇ ਤੇ ਨਹੀਂ ਲੈਣਾ ਅਗਲੇ ਨੇ ਧੱਕੇ ਨਾਲ ਅਕਵਾਇਰ ਕਰ ਲੈਣਾ 20-20 ਹਜ਼ਾਰ ਕਿੱਲੇ ਦੇ ਫਾਰਮ ਨੇ ਕੋਈ ਵੱਟ ਮੋਟਰ ਨਹੀਂ ਥਿਉਣੀ ਇਸ ਲਈ ਬਾਈ ਕਾਇਮ ਹੋ ਜਾਓ ਇਕੱਠੇ ਹੋ ਜਾਓ ਏਕਾ ਰੱਖੋ ਵੱਧ ਤੋਂ ਵੱਧ ਜ਼ੋਰ ਲਾਓ ਤੇ ਆ ਮੋਦੀ ਦੇ ਧੌਣ ਤੇ ਗੋਡਾ ਰੱਖੋ ਮੋਦੀ ਕਿੱਡੀ ਕੁ ਚੀਜ਼ ਆ ਪੰਜਾਬ ਦਾ ਜਿਹੜਾ ਇਤਿਹਾਸ ਆ ਉਹ ਗਵਾਹੀ ਭਰਦਾ ਗਾ ਵੀ ਇੱਥੇ ਵੱਡੇ ਵੱਡੇ ਆਏ ਅਬਦਾਲੀ ਵਰਗੇ ਆਪਾਂ ਕਿਸੇ ਨੂੰ ਨਹੀਂ ਬਖਸ਼ਦਾ ਮੋਦੀ ਕੀ ਚੀਜ਼ ਆ ਪੰਜਾਬ 'ਚ ਆਉਣ ਲਈ ਮਜਬੂਰ ਹੋ ਜੂ ਏਕਾ ਰੱਖੋ ਪੰਜਾਬ ਆਈ ਬੰਦ ਰੱਖੋ ਸਾਰੇ ਰਿਲਾਇੰਸ ਨੂੰ ਘੇਰੋ ਸਾਰੀਆਂ ਵੱਡੀਆਂ ਕੰਪਨੀਆਂ ਨੂੰ ਘੇਰੋ ਰੇਲਾਂ ਜਾਮ ਰੱਖੋ ਕਿਸਾਨ ਯੂਨੀਅਨ ਨਾਲ ਸਿਰ ਨਾਲ ਜੋੜ ਕੇ ਸਿਰ ਖੜੇ ਆ ਜਮਾਂ ਉਹਨਾਂ ਦੇ ਝੰਡੇ ਥੱਲੇ ਲੜ ਰਹੇ ਆ ਜਿੱਥੇ ਸਾਡੀ ਕਿਸਾਨ ਡਿਊਟੀ ਲਾਊ ਉੱਥੇ ਖੜਾਂਗੇ 31 ਜਥੇਬੰਦੀਆਂ ਇਕੱਠੀਆਂ ਹੋ ਗਈਆਂ ਬਾਈ ਕਾਇਮ ਰਹੋ ਇਕੱਠੇ ਹੋ ਜਾਓ ਡਰੋ ਨਾ ਪਰਚੇ ਪੁਰਚੇ ਜਿਹੜੇ ਪੈਂਦੇ ਪਹਿਣ ਦੇ ਅੱਜ ਮਰੇ ਤਾਂ 20 ਸਾਲਾਂ ਨੂੰ ਮਰੇ ਠੀਕ ਆ ਮੁੜ ਕੇ ਨਹੀਂ ਤੁਸੀਂ ਸਕੂਲਾਂ 'ਚ ਵੱਡਿਆਂ 'ਚ ਜਵਾਕ ਪੜ੍ਹਾ ਸਕਦੇ ਤੁਹਾਡੇ ਕੋਲ ਪੈਸੇ ਨਹੀਂ ਰਹਿਣਾ ਜਦੋਂ ਜ਼ਮੀਨ ਹੀ ਖਤਮ ਹੋ ਗਈ
ਜੇ ਹੁਣ ਕੋਈ ਕਹਿੰਦਾ ਵੀ ਮੇਰੇ ਕੋਲ ਤਾਂ 500 ਕਿੱਲਾ ਜੀ, ਮੇਰੇ ਕੋਲ ਤਾਂ 200 ਕਿੱਲਾ, ਮੇਰੇ ਕੋਲ 100 ਕਿੱਲਾ, ਮੇਰੇ ਕੋਲ 50 ਕਿੱਲੇ, ਉਹ ਵੀ ਨਹੀਂ ਬਚਦਾ। ਘੱਟੋ ਘੱਟ 2-3 ਹਜ਼ਾਰ ਕਿੱਲੇ ਵਾਲਾ ਮਸਾ ਬਚੂ ਜੇ ਬਚਿਆ, ਉਹ ਵੀ ਜੇ ਬਿਮਾਰੀਆਂ ਨਾਲ ਸ਼ੇਅਰ ਕਰ ਗਿਆ। ਨਹੀਂ ਉਹ ਥੱਲੜਾ ਮੁਲਕ ਦਾ ਰਗੜਿਆ ਗਿਆ। ਤੁਹਾਡੇ ਜਿਹੜੇ ਸੰਤ ਖੜੇ ਨਾ ਟਰੈਕਟਰ ਟਰੂਟਰ, ਇਹਨਾਂ ਨੂੰ ਕਿਸੇ ਨੇ 5-5 ਹਜ਼ਾਰ ਨੂੰ ਨਹੀਂ ਲੈਣਾ, ਸਾਰਾ ਖਤਮ ਹੋ ਜੂਗਾ। ਪਹਿਲਾਂ ਤਾਂ ਰੋਂਦੇ ਤੁਸੀਂ ਸਾਡਾ ਪਾਣੀ ਥੱਲੇ ਗਿਆ, ਉਹ ਹੋ ਗਿਆ, ਜਾ ਹੋ ਗਿਆ, ਆਹ ਸਰ ਨੂੰ ਵੱਡੀ ਲੜਾਈ ਆਪਣੇ ਗਲ ਪੈ ਗਈ। ਇਹ ਹੈਕੜਾ ਕੇ ਲੜੋ, ਡਰੋ ਨਾ, ਭੈਣਾਂ ਵੀ ਬਾਹਰ ਆਉਣ, ਮਾਮਾ ਵੀ ਬਾਹਰ ਆਉਣ, ਸਭ ਬਾਹਰ ਆਉਣ, ਕਿਉਂਕਿ ਅੱਧੀ ਆਬਾਦੀ ਕੁੜੀਆਂ ਬੁੜੀਆਂ ਨਹੀਂ ਰਹੀਆਂ। ਜੇ ਸਾਰੇ ਲੜਾਂਗੇ ਫਿਰ ਕੋਈ ਹੱਲ ਹੋਊਗਾ। ਭਰਾਵੋ ਇੰਨੀਆਂ ਬੇਨਤੀਆਂ ਕਰਦਾ ਵੀ ਬਾਹਰ ਨਿਕਲਿਆ ਬਾਜਾਂਗੇ ਯਾਰ। ਆਹ ਗੱਲਾਂ ਵਿੱਚ ਭਰਾਵੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਸਾਰੇ ਜਾਣੇ ਭਰਾਵੋ ਪੋਜੀਟਿਵ ਰੱਖਿਆ ਕਰੋ, ਉਹੀ ਨਾ ਬਣਾਉਂਦਾ ਕਰੋ। ਉਹਨੇ ਅੱਡ ਧਾਰਨਾ ਲਾ ਲਿਆ, ਉਹਨੇ ਅੱਡ ਲਾ ਲਿਆ, ਸਾਰਾ ਪੰਜਾਬ ਵਿੱਚ ਮੋਰੀ ਲੰਘੋ। ਜਿਹੜੇ ਪਾਰਟੀਆਂ ਵਾਲੇ, ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਉਹ ਵੀ ਸਾਡੇ ਭੈਣ ਭਰਾ, ਇਕੱਠੇ ਹੋ ਜਾਓ, ਸਾਡੇ ਨਾਲ ਲੱਗੋ। ਜਿਹੜੇ ਪੰਜਾਬੀ ਬੰਬੇ ਰਹਿੰਦੇ ਆ ਉਹ ਵੀ ਰੌਲਾ ਪਾਓ, ਸਾਡੀ ਨੈਸ਼ਨਲ ਮੀਡੀਆ 'ਤੇ ਖਬਰ ਪਹੁੰਚ ਜਾਏ। ਬਾਕੀ ਭਰਾਵੋ ਭਗਵੰਤ ਮਾਨ ਵਰਗੇ ਵੀ ਕੇਜਰੀਵਾਲ 'ਤੇ ਦਬਾਅ ਪਾਉਣ ਤਾਂ ਕਿ ਸਾਡੀ ਨੈਸ਼ਨਲ ਮੀਡੀਆ 'ਤੇ ਖਬਰ ਲੱਗਣ ਲੱਗ ਜਾਏ। ਅਤੇ ਭਰਾਵੋ ਦੀ ਸਾਲ ਚੁਕਾ ਦਾਂਗੇ। ਇਹ ਪਤਾ ਨਹੀਂ ਕਿੱਥੋਂ ਆਏ ਨੇ, ਜੰਮੂ ਸਮਝ ਰੱਖਿਆ। ਮੋਦੀਆ ਤੇਰੇ ਨਾਲ ਇੰਨੀ ਭੈੜੀ ਕਰਾਂਗੇ ਤੂੰ ਯਾਦ ਰੱਖੇਗਾ, ਨਹੀਂ ਇਦੂ ਬਾਅਦ ਅਸੀਂ ਖਤਮ ਆ, ਅਦੂ ਮਰਨਾ ਚੰਗਾ ਅੱਜ ਘੇਰਿਆ ਚੰਗਾ। ਸੱਚਾ ਵਿੱਚ ਭਾਜਪਾ ਵਾਲੇ ਕਹੀਆਂ ਦਾ ਵੀ ਇਹ ਤਾਂ ਬਹੁਤ ਵਧੀਆ ਕਾਨੂੰਨ ਆ ਜੀ ਕਿਸਾਨਾਂ ਲਈ। ਤੁਹਾਨੂੰ ਕੀ ਪਤਾ ਵਧੀਆ ਹੈ, ਸਾਡੇ ਨਾਲ ਆ ਜਾਓ ਲੈਂਬੜਾ, ਤੁਹਾਡੇ ਚੜਕਾਉਂਦੇ ਹਾਂ ਢੋਲੀ ਪਿੰਡੇ 'ਤੇ। ਤੁਹਾਡੇ ਜਦੋਂ ਲੜੀ ਨਾ ਤੁਹਾਨੂੰ ਫੇਰ ਪਤਾ ਲੱਗੂਗਾ ਵੀ ਸਾਨੂੰ ਕਿਸਾਨੀ 'ਚੋਂ ਕੀ ਵੱਜਦਾ ਕੀ ਨਾ। ਤੁਸੀਂ ਸਾਡੇ 'ਤੇ ਹਾਰੀ ਚਲਾਤਾ ਆ ਕੇ ਯਾਰ, ਆਰਾਮ ਨਾਲ ਸਾਡੀਆਂ ਜ਼ਮੀਨਾਂ ਖਾਣ ਆ ਗਏ। ਅਸੀਂ ਤਾਂ ਭਰਾਵਾ ਵੱਟ 'ਤੇ ਨਹੀਂ ਕਿਸੇ ਨੂੰ ਚੜ੍ਹਦੇ, ਮੋਦੀ ਸਾਡੀਆਂ ਜ਼ਮੀਨਾਂ ਖਾਣ ਨੂੰ ਫਿਰਦਾ ਅਬਾਨੀ ਅਡਾਨੀ।